मेरी गिनती 100 पर ख़त्म होती है। यहाँ मेरा मिशन पूरा हुआ। मेरा मैसेज पूरी दुनिया तक पहुँचेगा। मैं सैकड़ों माँओं को रुलाऊंगा। मैं उनके बच्चों को अगली दुनिया में बगैर कफन के गटर के ज़रिए भेजूंगा। बच्चे घरों को वापस आ गए, फिर आपका सारा ये कोई नहीं आएगा। किस तरह आप कहते हैं कोई नहीं आएगा? ਦੋਸਤੋ ਅੱਜ ਦੀ ਇਹ ਵੀਡੀਓ ਵੇਖਣ ਤੋਂ ਪਹਿਲਾਂ ਇੱਕ ਚੇਤਾਵਨੀ ਹੈ। ਇਸ ਵੀਡੀਓ ਨੂੰ ਬੱਚੇ ਅਤੇ ਦਿਲ ਦੇ ਰੋਗੀ ਨਾ ਵੇਖਣ, ਕਿਉਂਕਿ ਇਹ ਕ੍ਰਾਈਮ ਸਟੋਰੀ ਹੈ ਲਾਹੌਰ ਪਾਕਿਸਤਾਨ ਦੇ ਖੌਫਨਾਕ ਸੀਰੀਅਲ ਕਿਲਰ ਜਾਵੇਦ ਇਕਬਾਲ ਦੀ, ਜਿਸ ਨੇ 100 ਮਾਸੂਮ ਬੱਚਿਆਂ ਨੂੰ ਬੇਰਹਿਮੀ ਦੀ ਮੌਤ ਮਾਰਿਆ। ਨਵੰਬਰ 1999 ਰਾਵੀ ਰੋਡ ਲਾਹੌਰ ਪੁਲਿਸ ਸਟੇਸ਼ਨ ਦੇ ਕਰਮਚਾਰੀ ਆਪਣੇ ਰੋਜ਼ਾਨਾ ਦੇ ਕੰਮਾਂ ਵਿੱਚ ਲੱਗੇ ਹੋਏ ਸਨ। ਜਦੋਂ ਉਹ ਆਪਣਾ ਮੇਲ ਬਾਕਸ ਚੈੱਕ ਕਰਦੇ ਹਨ ਤਾਂ ਉਹਨਾਂ ਨੂੰ ਇੱਕ ਲੈਟਰ ਮਿਲਦਾ ਹੈ, ਇੱਕ ਖੌਫਨਾਕ ਕਨਫੈਸ਼ਨ, ਇੱਕ ਇਕਬਾਲਨਾਮਾ। ਉਸ ਲੈਟਰ ਵਿੱਚ ਕੁਝ ਬੱਚਿਆਂ ਦੀਆਂ ਤਸਵੀਰਾਂ ਅਤੇ ਕਿਸ ਤਰ੍ਹਾਂ ਉਹਨਾਂ ਨੂੰ ਮਾਰਿਆ ਗਿਆ ਸੀ, ਇਹ ਸਭ ਕੁਝ ਡਿਟੇਲ ਵਿੱਚ ਲਿਖਿਆ ਸੀ ਅਤੇ ਉਸ ਲੈਟਰ ਨੂੰ ਭੇਜਣ ਵਾਲੇ ਵਿਅਕਤੀ ਦਾ ਨਾਮ। ਅਖੀਰ ਵਿੱਚ ਇੱਕ ਮਕਾਨ ਦਾ ਪਤਾ ਲਿਖਿਆ ਸੀ, 60B ਰਾਵੀ ਰੋਡ ਲਾਹੌਰ। ਡੀਐਸਪੀ ਤਾਰਿਕ ਕੰਬੋ ਕੁਝ ਪੁਲਿਸ ਅਫਸਰ ਨੂੰ ਨਾਲ ਲੈ ਕੇ ਉਸ ਪਤੇ ਉੱਪਰ ਪਹੁੰਚਦਾ ਹੈ। ਉਸ ਮਕਾਨ ਦਾ ਦਰਵਾਜ਼ਾ ਖੜਕਾਉਂਦਾ ਹੈ ਤੇ ਇੱਕ ਵਿਅਕਤੀ ਦਰਵਾਜ਼ਾ ਖੋਲਦਾ ਹੈ। ਉਹ ਸੀ 38 ਸਾਲਾ ਜਾਵੇਦ ਇਕਬਾਲ। ਪੁਲਿਸ ਉਸ ਨੂੰ ਪੁਲਿਸ ਸਟੇਸ਼ਨ ਵਿੱਚ ਮਿਲੇ ਹੋਏ ਖੱਤ ਬਾਰੇ ਪੁੱਛ ਪੜਤਾਲ ਕਰਦੀ ਹੈ। ਜਾਵੇਦ ਇਕਬਾਲ ਦਾ ਵਰਤਾਅ ਬਦਲ ਜਾਂਦਾ ਹੈ। ਉਹ ਆਪਣੇ ਸਿਰ ਉੱਪਰ ਆਪਣੀ ਪਿਸਤੌਲ ਰੱਖ ਕੇ ਪੁਲਿਸ ਨੂੰ ਧਮਕਾਉਂਦਾ ਹੈ ਕਿ ਜੇਕਰ ਉਹ ਉੱਥੋਂ ਨਾ ਗਏ ਤਾਂ ਉਹ ਖੁਦ ਨੂੰ ਗੋਲੀ ਮਾਰ ਲਵੇਗਾ। ਪੁਲਿਸ ਵਾਲੇ ਉਸ ਦੇ ਘਰ ਦੀ ਤਲਾਸ਼ੀ ਲਏ ਤੋਂ ਬਿਨਾਂ ਹੀ ਉਸ ਤੋਂ ਪੁੱਛੇ ਉੱਥੋਂ ਚਲੇ ਜਾਂਦੇ ਹਨ। ਪੁਲਿਸ ਨੂੰ ਲੱਗਦਾ ਹੈ ਕਿ ਇਹ ਕੋਈ ਮਜ਼ਾਕ ਹੈ, ਇਹ ਆਦਮੀ ਕੀ ਕਿਸੇ ਦਾ ਕਤਲ ਕਰੇਗਾ, ਅਤੇ ਉਹ ਵੀ 100 ਬੱਚਿਆਂ ਦਾ। ਪਰ ਪੁਲਿਸ ਨੂੰ ਇਹ ਆਈਡੀਆ ਨਹੀਂ ਸੀ ਕਿ ਉਹ ਪਾਕਿਸਤਾਨੀ ਇਤਿਹਾਸ ਦੇ ਸਭ ਤੋਂ ਖੌਫਨਾਕ ਸੀਰੀਅਲ ਕਿਲਰ ਨੂੰ ਛੱਡ ਕੇ ਜਾ ਰਹੇ ਹਨ। 22 ਨਵੰਬਰ 1999 ਨੂੰ ਡੇਲੀ ਯੰਗ ਨਿਊਜ਼ਪੇਪਰ ਦੇ ਆਫਿਸ ਵਿੱਚ ਇੱਕ ਪੈਕੇਟ ਆਉਂਦਾ ਹੈ। ਇਹ ਪੈਕੇਟ ਉਸ ਸਮੇਂ ਦੇ ਐਡੀਟਰ ਨੀਮਾ ਅਸਮੀ ਅਤੇ ਕ੍ਰਾਈਮ ਰਿਪੋਰਟਰ ਜਮੀਲ ਚਿਸ਼ਤੀ ਨੂੰ ਦਿੱਤਾ ਜਾਂਦਾ ਹੈ। ਇਸ ਪੈਕੇਟ ਵਿੱਚ ਬੱਚਿਆਂ ਦੀਆਂ ਕੁਝ ਤਸਵੀਰਾਂ ਮਿਲਦੀਆਂ ਹਨ ਅਤੇ ਨਾਲ ਮਿਲਦੀ ਹੈ ਇੱਕ ਡਾਇਰੀ। ਇਸ ਡਾਇਰੀ ਵਿੱਚ ਵੀ ਉਹੀ ਗੱਲ ਦੁਹਰਾਈ ਗਈ ਸੀ ਜੋ ਪੁਲਿਸ ਸਟੇਸ਼ਨ ਵਾਲੇ ਲੈਟਰ ਵਿੱਚ ਲਿਖੀ ਗਈ ਸੀ ਕਿ ਅੱਜ ਮੇਰਾ 100 ਬੱਚਿਆਂ ਨੂੰ ਕਤਲ ਕਰਨ ਦਾ ਮਿਸ਼ਨ ਪੂਰਾ ਹੋ ਗਿਆ ਹੈ ਅਤੇ ਤੁਹਾਨੂੰ ਇਸ ਡਾਇਰੀ ਵਿੱਚ ਉਹਨਾਂ ਬੱਚਿਆਂ ਦੀਆਂ ਤਸਵੀਰਾਂ ਮਿਲਣਗੀਆਂ। ਮੈਂ ਚਾਹੁੰਦਾ ਹਾਂ ਕਿ ਤੁਸੀਂ ਆਪਣੇ ਅਖਬਾਰ ਦੁਆਰਾ ਦੁਨੀਆ ਨੂੰ ਦੱਸੋ ਕਿ ਮੈਂ ਕੀ ਕੀਤਾ ਹੈ। ਮੈਂ ਆਪਣੀ 32 ਸਫ਼ਿਆਂ ਦੀ ਡਾਇਰੀ ਤੁਹਾਨੂੰ ਭੇਜ ਰਿਹਾ ਹਾਂ, ਜਿਸ ਵਿੱਚ ਮੇਰੇ ਵੱਲੋਂ 100 ਕੀਤੇ ਗਏ ਕਤਲਾਂ ਦਾ ਕਨਫੈਕਸ਼ਨ ਹੈ। ਜਦੋਂ ਤੁਸੀਂ ਮੇਰੇ ਘਰ ਆਵੋਗੇ ਤਾਂ ਤੁਹਾਨੂੰ ਸਾਰੇ ਸਬੂਤ ਮਿਲ ਜਾਣਗੇ। ਉਸ ਡਾਇਰੀ ਵਿੱਚ ਕਾਤਿਲ ਨੇ ਬੱਚਿਆਂ ਦਾ ਨਾਮ, ਪਤਾ ਅਤੇ ਉਹਨਾਂ ਨੂੰ ਮਾਰਨ ਦਾ ਤਰੀਕਾ ਵੀ ਲਿਖਿਆ ਹੋਇਆ ਸੀ, ਉਹ ਵੀ ਪੂਰੀ ਡਿਟੇਲ ਦੇ ਨਾਲ। ਪਰ ਰਿਪੋਰਟਰ ਚਿਸ਼ਤੀ ਜਦੋਂ ਉੱਥੇ ਪਹੁੰਚਦਾ ਹੈ ਤਾਂ ਉਸ ਦੇ ਦਰਵਾਜ਼ੇ ਨੂੰ ਤਾਲਾ ਲੱਗਾ ਹੁੰਦਾ ਹੈ। ਰਿਪੋਰਟਰ ਚਿਸ਼ਤੀ ਇਸ ਕੇਸ ਦੀ ਸੱਚਾਈ ਜਾਣਨ ਲਈ ਉਸ ਘਰ ਦੀ ਕੰਧ ਨੂੰ ਟੱਪ ਕੇ ਉਸ ਦੇ ਵਿੱਚ ਦਾਖਲ ਹੁੰਦਾ ਹੈ। ਘਰ ਦੇ ਅੰਦਰ ਉਤਰਦਿਆਂ ਹੀ ਉਸ ਨੂੰ 80-85 ਚੱਪਲਾਂ ਦੇ ਜੋੜੇ ਦਿਖਦੇ ਹਨ, ਜੋ ਦੇਖਿਆ ਬੱਚਿਆਂ ਦੇ ਸਾਈਜ਼ ਦੇ ਲੱਗਦੇ ਹਨ। ਉਸ ਦੇ ਨਾਲ ਹੀ ਉਸ ਨੂੰ ਬੱਚਿਆਂ ਦੇ ਕੱਪੜਿਆਂ ਦਾ ਭਰਿਆ ਇੱਕ ਬੋਰਾ ਵੀ ਮਿਲਦਾ ਹੈ। ਜਦੋਂ ਉਹ ਅੱਗੇ ਹੋ ਕੇ ਇੱਕ ਕਮਰੇ ਵਿੱਚ ਦਾਖਲ ਹੁੰਦਾ ਹੈ ਤਾਂ ਉਸ ਕਮਰੇ ਵਿੱਚ ਉਸ ਨੂੰ ਐਸਿਡ ਨਾਲ ਭਰਿਆ ਹੋਇਆ ਡਰਮ ਮਿਲਦਾ ਹੈ, जिस विचों बदबूदार स्मेल आ रही होती है। मैंने जब ड्रम खोला तो आप सोच भी नहीं सकते मेरी क्या हालत हुई। उसमें लोथड़े थे और एसिड से मेरे हाथ जल गए। तो वो सारा कुछ जो जावेद इकबाल ने कहा, सारा क्राइम सीन उसी तरह था। एक होर कमरे की दीवार उपर उस नूं कार्ड चिपके मिलते हैं जिन्हां उपर अलग अलग डिटेल्स लिखियां हुई सन। एक कार्ड उपर लिखिया होया सी, कुछ बॉडीज नूं मैं जान के डिजोल्व नहीं किया ताकि अथॉरिटीज उन्हां बॉडीज की तस्दीक कर सके ਅਤੇ ਮੈਂ ਹੁਣ ਰਾਵੀ ਦਰਿਆ ਵਿੱਚ ਖੁਦਕੁਸ਼ੀ ਕਰਨ ਜਾ ਰਿਹਾ ਹਾਂ। ਅਗਲੇ ਦਿਨ ਇਹ ਖਬਰ ਅਖਬਾਰ ਰਾਹੀਂ ਪਬਲਿਕ ਤੱਕ ਪਹੁੰਚਦੀ ਹੈ ਤਾਂ ਪੂਰੇ ਪਾਕਿਸਤਾਨ ਵਿੱਚ ਹਾਹਾਕਾਰ ਮਚ ਜਾਂਦੀ ਹੈ, ਜਿਸ ਤੋਂ ਬਾਅਦ ਉਸ ਮਕਾਨ ਦੇ ਬਾਹਰ ਬੱਚਿਆਂ ਦੇ ਮਾਤਾ-ਪਿਤਾ ਦੀ ਭੀੜ ਲੱਗ ਜਾਂਦੀ ਹੈ। ਪੁਲਿਸ ਜਾਵੇਦ ਇਕਬਾਲ ਦੀ ਭਾਲ ਵਿੱਚ ਲੱਗ ਜਾਂਦੀ ਹੈ। ਰਾਵੀ ਦਰਿਆ ਨੂੰ ਵੀ ਚੰਗੀ ਤਰ੍ਹਾਂ ਸਰਚ ਕੀਤਾ ਜਾਂਦਾ ਹੈ। ਪਰ 29 ਦਸੰਬਰ 1999 ਨੂੰ ਜਾਵੇਦ ਇਕਬਾਲ ਡੇਲੀ ਜੰਗ ਅਖਬਾਰ ਦੇ ਦਫ਼ਤਰ ਵਿੱਚ ਪਹੁੰਚ ਕੇ ਆਪਣਾ ਸਰੈਂਡਰ ਦੇ ਦਿੰਦਾ ਹੈ। ਅਖਬਾਰ ਦੇ ਦਫ਼ਤਰ ਪਹੁੰਚ ਕੇ ਉਹ ਕਹਿੰਦਾ ਹੈ, ਮੈਂ ਹਾਂ ਜਾਵੇਦ ਇਕਬਾਲ, 100 ਬੱਚਿਆਂ ਦਾ ਕਾਤਿਲ। ਮੈਂ ਇਸ ਦੁਨੀਆ ਨੂੰ ਨਫ਼ਰਤ ਕਰਦਾ ਹਾਂ। ਮੈਨੂੰ ਆਪਣੇ ਵੱਲੋਂ ਕੀਤੇ ਕਾਂਡ ਉੱਪਰ ਕੋਈ ਸ਼ਿਕਵਾ ਨਹੀਂ ਹੈ। ਮੈਂ ਆਪਣੀ ਸਜ਼ਾ ਭੁਗਤਣ ਲਈ ਤਿਆਰ ਹਾਂ। ਜਾਵੇਦ ਇਕਬਾਲ ਅਗਲੇ ਕੁਝ ਘੰਟਿਆਂ ਤੱਕ ਜਰਨਲਿਸਟ ਨਾਲ ਗੱਲਾਂ ਕਰਦਾ ਹੈ। ਉਹ ਉਹਨਾਂ ਨੂੰ ਇੱਕ ਵਾਰਦਾਤ ਦੀ ਡਿਟੇਲ ਦਿੰਦਾ ਹੈ। ਪੁਲਿਸ ਨੂੰ ਖਬਰ ਮਿਲਣ ਤੋਂ ਬਾਅਦ ਪੁਲਿਸ ਉਸ ਅਖਬਾਰ ਦੇ ਦਫ਼ਤਰ ਨੂੰ ਘੇਰ ਲੈਂਦੀ ਹੈ, ਪਰ ਜਾਵੇਦ ਇਕਬਾਲ ਬਿਨਾਂ ਡਰੇ, ਬਿਨਾਂ ਕੁਝ ਕੀਤੇ ਆਪਣੀ ਗ੍ਰਿਫਤਾਰੀ ਦੇ ਦਿੰਦਾ ਹੈ। ਪੁੱਛ ਪੜਤਾਲ ਵਿੱਚ ਉਹ ਖੁਦ ਨੂੰ ਬੇਕਸੂਰ ਦੱਸਦਾ ਹੈ। ਉਹ ਕਹਿੰਦਾ ਕਿ ਉਸ ਨੇ ਪੁਲਿਸ ਵੱਲੋਂ ਉਸ ਨਾਲ ਕੀਤੀ ਬੇਇਨਸਾਫੀ ਦਾ ਬਦਲਾ ਉਹਨਾਂ 100 ਬੱਚਿਆਂ ਨੂੰ ਮਾਰ ਕੇ ਲਿਆ ਹੈ। ਜਾਵੇਦ ਇੱਕ ਬਹੁਤ ਹੀ ਅਮੀਰ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਉਹ 9 ਭੈਣ ਭਰਾਵਾਂ ਵਿੱਚੋਂ 6ਵੀਂ ਔਲਾਦ ਸੀ। ਉਸ ਦੇ ਪਰਿਵਾਰ ਦੇ ਅਨੁਸਾਰ ਉਹ ਬਹੁਤ ਤੇਜ਼ ਅਤੇ ਚਲਾਕ ਸੀ,
ਪਰ ਉਸਦੇ ਭੈਣ ਭਰਾਵਾਂ ਦੇ ਨਾਲ ਉਸਦੇ ਕੰਪੈਰੀਜ਼ਨ ਦੇ ਕਾਰਨ ਉਹ ਬਹੁਤ ਅਗਰੈਸਿਵ ਅਤੇ ਬੇਕਾਬੂ ਹੋਣ ਲੱਗਾ। ਜਦੋਂ ਉਹ ਜਵਾਨ ਹੋਇਆ ਤਾਂ ਆਪਣੇ ਪਰਿਵਾਰ ਲਈ ਪਰੇਸ਼ਾਨੀਆਂ ਪੈਦਾ ਕਰਨ ਲੱਗਾ। ਉਹ ਕਈ ਵਾਰ ਰਾਤ ਨੂੰ ਸਾਰੇ ਪਰਿਵਾਰ ਨੂੰ ਜਗਾ ਕੇ ਇੱਕ ਲਾਈਨ ਵਿੱਚ ਖੜੇ ਹੋਣ ਲਈ ਕਹਿੰਦਾ। ਜਵੇਦ ਦੇ ਪ੍ਰਭਾਵ ਦੇ ਅਨੁਸਾਰ ਉਹ ਆਪਣੇ ਮਨ ਦੀ ਚੀਜ਼ ਲੈ ਕੇ ਰਹਿੰਦਾ। ਜੇਕਰ ਉਸ ਨੂੰ ਕਿਸੇ ਚੀਜ਼ ਤੋਂ ਮਨਾ ਕੀਤਾ ਜਾਂਦਾ ਤਾਂ ਉਹ ਖੁਦ ਨੂੰ ਨੁਕਸਾਨ ਪਹੁੰਚਾਉਂਦਾ ਸੀ। ਇਸਲਾਮੀਆ ਕਾਲਜ ਤੋਂ ਪਾਸ ਆਊਟ ਹੋਣ ਤੋਂ ਬਾਅਦ ਜਵੇਦ ਦੇ ਪਿਤਾ ਨੇ ਉਸ ਨੂੰ ਲੋਹੇ ਦਾ ਬਿਜ਼ਨਸ ਸ਼ੁਰੂ ਕਰਕੇ ਦਿੱਤਾ ਸੀ। ਉੱਥੇ ਉਹ ਜ਼ਿਆਦਾਤਰ ਬੱਚਿਆਂ ਨੂੰ ਹੀ ਕੰਮ ਉੱਪਰ ਰੱਖਦਾ ਸੀ, ਕਿਉਂਕਿ ਬੱਚਿਆਂ ਨੂੰ ਤਨਖਾਹ ਘੱਟ ਦੇਣੀ ਪੈਂਦੀ ਹੈ। ਪਰ ਬੱਚਿਆਂ ਨੂੰ, ਖਾਸ ਕਰਕੇ ਲੜਕਿਆਂ ਨੂੰ ਰੱਖਣ ਦੇ ਪਿੱਛੇ ਇੱਕ ਹੋਰ ਵਜ੍ਹਾ ਸੀ। ਜਵੇਦ ਵਾਜ ਹੋਮੋਸੈਕਸੁਅਲ ਵਿਦ ਪੀਡੋਫਾਈਲ। ਉਹ ਛੋਟੀ ਉਮਰ ਦੇ ਲੜਕਿਆਂ ਨਾਲ ਸੈਕਸੁਅਲ ਅਟਰੈਕਟ ਹੁੰਦਾ ਸੀ। ਉਸ ਨੂੰ ਲੜਕੀਆਂ ਵਿੱਚ ਕੋਈ ਇੰਟਰਸਟ ਨਹੀਂ ਸੀ, ਪਰ ਇਸ ਦੇ ਬਾਵਜੂਦ ਵੀ ਉਸਦੇ ਪਰਿਵਾਰ ਵੱਲੋਂ ਜ਼ਬਰਦਸਤੀ ਉਸਦਾ 2 ਵਾਰ ਵਿਆਹ ਕਰ ਦਿੱਤਾ ਗਿਆ। ਪਰ ਦੋਵੇਂ ਵਾਰ ਵਿਆਹ ਉਸਦਾ 1-1 ਸਾਲ ਤੋਂ ਵੱਧ ਨਹੀਂ ਚੱਲ ਸਕਿਆ ਸੀ। ਹੁਣ ਉਹ ਘਰ ਵਿੱਚ ਇਕੱਲਾ ਹੋ ਗਿਆ ਸੀ, ਇਸ ਲਈ ਉਸਨੇ ਆਪਣੇ ਘਿਨਾਉਣੇ ਕੰਮ ਨਹੀਂ ਰੋਕੇ। ਉਹ ਗਲੀ ਦੇ ਗਰੀਬ ਬੱਚਿਆਂ ਨੂੰ ਕੱਪੜਿਆਂ ਦਾ ਅਤੇ ਖਾਣੇ ਦਾ ਲਾਲਚ ਦੇ ਕੇ ਘਰ ਲਿਆਉਂਦਾ ਅਤੇ ਉਹਨਾਂ ਦੇ ਨਾਲ ਕੁਕਰਮ ਕਰਦਾ। ਪਰ ਜਦੋਂ ਉੱਥੋਂ ਦੀ ਇੱਕ ਧਾਰਮਿਕ ਸੰਸਥਾ ਨੂੰ ਉਸਦੇ ਨੀਚ ਅਤੇ ਘਿਨਾਉਣੇ ਕਾਰਨਾਮਿਆਂ ਦਾ ਪਤਾ ਲੱਗਦਾ ਹੈ ਤਾਂ ਉਸ ਸੰਸਥਾ ਦੇ ਲੋਕ ਉਸਦੇ ਘਰ ਜਾ ਕੇ ਭੰਨਤੋੜ ਕਰਦੇ ਹਨ, ਪਰ ਉਹ ਉਹਨਾਂ ਦੇ ਕੋਲੋਂ ਬਚ ਕੇ ਦੌੜ ਜਾਂਦਾ ਹੈ। ਪਰ ਫਿਰ ਕੁਝ ਦਿਨਾਂ ਬਾਅਦ ਪੁਲਿਸ ਉਸ ਨੂੰ ਫੜ ਲੈਂਦੀ ਹੈ। ਸਜ਼ਾ ਦੇ ਤੌਰ ਤੇ ਉਸ ਨੂੰ 6 ਮਹੀਨੇ ਕੈਦ ਅਤੇ 100 ਕੋੜੇ ਮਾਰਨ ਦੀ ਸਜ਼ਾ ਸੁਣਾਈ ਜਾਂਦੀ ਹੈ। ਕੁਝ ਸਮੇਂ ਬਾਅਦ ਜਵੇਦ ਦੇ ਬਾਪ ਦੀ ਮੌਤ ਹੋ ਜਾਂਦੀ ਹੈ ਅਤੇ ਉਸ ਨੂੰ ਵਿਰਾਸਤ ਵਿੱਚ ਕਾਫੀ ਪੈਸਾ ਮਿਲਦਾ ਹੈ। ਉਹ ਇਹਨਾਂ ਪੈਸਿਆਂ ਦਾ ਬੱਚਿਆਂ ਦੀ ਵੀਡੀਓ ਗੇਮ ਦੀ ਇੱਕ ਸ਼ਾਪ ਖੋਲਦਾ ਹੈ। ਮੁਹੱਲੇ ਦੇ ਸਾਰੇ ਬੱਚੇ ਉਸ ਦੀ ਦੁਕਾਨ ਉੱਪਰ ਭੀੜ ਲਗਾਈ ਰੱਖਦੇ ਹਨ। ਜਵੇਦ ਇਹੀ ਤਾਂ ਚਾਹੁੰਦਾ ਸੀ। ਜਦੋਂ ਬੱਚੇ ਗੇਮ ਖੇਲ ਰਹੇ ਹੁੰਦੇ ਤਾਂ ਉਹ ਜਾਣ-ਬੁੱਝ ਕੇ ਇੱਕ 100 ਦਾ ਨੋਟ ਜ਼ਮੀਨ ਉੱਪਰ ਸੁੱਟ ਦਿੰਦਾ। ਜਦੋਂ ਉਸ ਨੋਟ ਨੂੰ ਕੋਈ ਬੱਚਾ ਚੁੱਕ ਲੈਂਦਾ ਤਾਂ ਉਹ ਸਾਰੇ ਬੱਚਿਆਂ ਨੂੰ ਇੱਕ ਲਾਈਨ ਵਿੱਚ ਖੜਾ ਕਰਕੇ ਇੱਕ-ਇੱਕ ਕਰਕੇ ਪ੍ਰਾਈਵੇਟ ਰੂਮ ਵਿੱਚ ਲੈ ਜਾ ਕੇ ਬੱਚਿਆਂ ਨਾਲ ਗਲਤ ਹਰਕਤਾਂ ਕਰਦਾ। ਬੱਚਿਆਂ ਦੇ ਮਾਤਾ-ਪਿਤਾ ਨੇ ਬੱਚਿਆਂ ਨੂੰ ਉਸਦੇ ਗੇਮਿੰਗ ਜ਼ੋਨ ਜਾਣ ਤੋਂ ਮਨਾ ਕਰ ਦਿੱਤਾ। ਇਸ ਲਈ ਜਵੇਦ ਨੇ ਬੱਚਿਆਂ ਨੂੰ ਅਟਰੈਕਟ ਕਰਨ ਲਈ ਇੱਕ ਜਿਮ ਵੀ ਖੋਲ੍ਹਿਆ ਅਤੇ ਇੱਕ ਐਕਵੇਰੀਅਮ ਵੀ ਖੋਲ੍ਹਿਆ। ਇਹਨਾਂ ਕੰਮਾਂ ਵਿੱਚ ਜਵੇਦ ਦਾ ਬਹੁਤ ਖਰਚਾ ਹੋਣ ਕਾਰਨ ਜਵੇਦ ਨੂੰ ਆਪਣਾ ਘਰ ਵੇਚ ਕੇ ਰਾਵੀ ਰੋਡ ਤੇ ਇੱਕ ਘਰ ਕਿਰਾਏ ਤੇ ਲੈਣਾ ਪਿਆ। ਇੱਥੇ ਆ ਕੇ ਜਵੇਦ ਲਾਹੌਰ ਦੇ ਦਾਤਾ ਦਰਬਾਰ ਤੋਂ ਬੱਚਿਆਂ ਨੂੰ ਖਾਣੇ ਅਤੇ ਰਿਹਾਇਸ਼ ਦੇ ਬਹਾਨੇ ਆਪਣੇ ਘਰ ਲੈ ਆਉਂਦਾ। ਕੁਝ ਬੱਚੇ ਉਸ ਨੂੰ ਬੱਸ ਸਟੈਂਡ ਤੋਂ ਮਿਲਦੇ ਜੋ ਆਪਣੇ ਘਰਾਂ ਤੋਂ ਦੌੜੇ ਹੁੰਦੇ। ਪਰ ਯਾਦ ਰਹੇ, ਇਸ ਸਮੇਂ ਤੱਕ ਜਵੇਦ ਬੱਚਿਆਂ ਨਾਲ ਗਲਤ ਹਰਕਤ ਕਰਦਾ ਅਤੇ ਕੁਝ ਦਿਨਾਂ ਬਾਅਦ ਉਹਨਾਂ ਨੂੰ ਛੱਡ ਦਿੰਦਾ। ਉਸਨੇ ਕਿਸੇ ਵੀ ਬੱਚੇ ਨੂੰ ਮਾਰਿਆ ਨਹੀਂ ਸੀ ਅਜੇ ਤੱਕ। ਇੱਕ ਵਾਰ ਜਵੇਦ ਦਾਤਾ ਦਰਬਾਰ ਤੋਂ ਇੱਕ 16 ਸਾਲ ਦੇ ਲੜਕੇ ਨੂੰ ਆਪਣੇ ਘਰ ਲੈ ਕੇ ਆਉਂਦਾ ਹੈ। ਜਵੇਦ ਉਸਦੇ ਨਾਲ ਬਹੁਤ ਜ਼ਿਆਦਤੀ ਕਰਦਾ ਹੈ। ਰਾਤ ਨੂੰ ਜਵੇਦ ਜਦੋਂ ਸੌ ਰਿਹਾ ਹੁੰਦਾ ਹੈ ਤਾਂ ਉਹ ਬੱਚਾ ਜਵੇਦ ਦੇ ਸਿਰ ਵਿੱਚ ਰਾਈਫਲ ਦਾ ਬੱਟ ਮਾਰ ਕੇ ਉਸਦਾ ਸਿਰ ਬੁਰੀ ਤਰ੍ਹਾਂ ਪਾੜ ਦਿੰਦਾ ਹੈ। ਪੁਲਿਸ ਜਵੇਦ ਨੂੰ ਹਸਪੀਟਲ ਵਿੱਚ ਦਾਖਲ ਕਰਾਉਂਦੀ ਹੈ। ਇਸ ਸੱਟ ਦੇ ਕਾਰਨ ਜਵੇਦ 22 ਦਿਨ ਕੋਮੇ ਵਿੱਚ ਰਹਿੰਦਾ ਹੈ। ਜਵੇਦ ਦੀ ਫੈਮਿਲੀ ਉਸਦੇ ਮੈਡੀਕਲ ਬਿੱਲ ਦੇਣ ਤੋਂ ਮਨਾ ਕਰ ਦਿੰਦੀ ਹੈ, ਪਰ ਉਸਦੀ ਮਾਂ ਹਸਪੀਟਲ ਵਿੱਚ ਉਸਦੇ ਲਾਗੇ ਹਮੇਸ਼ਾ ਰੋਂਦੀ ਰਹਿੰਦੀ ਹੈ। ਕੁਝ ਦਿਨ ਬਾਅਦ ਉਸਦੀ ਮਾਂ ਦੀ ਮੌਤ ਹੋ ਜਾਂਦੀ ਹੈ। ਕਲੀਨਿਕਲ ਸਾਈਕੋਲੋਜਿਸਟ ਅਖਤਰ ਅਲੀ ਦਾ ਕਹਿਣਾ ਸੀ ਕਿ ਉਸ ਘਟਨਾ ਨਾਲ ਜਵੇਦ ਦੇ ਅੰਦਰ ਦਾ ਰਾਖਸ਼ ਬਾਹਰ ਆ ਗਿਆ ਸੀ, ਕਿਉਂਕਿ ਜਵੇਦ ਨੇ ਕਦੀ ਨਹੀਂ ਸੋਚਿਆ ਸੀ ਕਿ ਵਾਇਲੈਂਸ ਅਤੇ ਐਗਰੈਸ਼ਨ ਉਸਦੇ ਖਿਲਾਫ ਵੀ ਹੋ ਸਕਦਾ ਹੈ। ਹੁਣ ਜਵੇਦ ਦਾ ਦਿਮਾਗ ਪੂਰੀ ਤਰ੍ਹਾਂ ਖਰਾਬ ਹੋ ਚੁੱਕਾ ਸੀ। ਉਹ ਖੁਦ ਨੂੰ ਵਿਕਟਿਮ ਸਮਝ ਕੇ ਬਦਲਾ ਲੈਣ ਦੀ ਸੋਚਦਾ ਹੈ। ਜਵੇਦ ਪੁਲਿਸ ਵੱਲੋਂ ਮਾਰੇ ਗਏ 100 ਕੋੜਿਆਂ ਦਾ ਬਦਲਾ 100 ਬੱਚਿਆਂ ਨੂੰ ਮਾਰ ਕੇ ਲੈਣ ਦਾ ਸੋਚਦਾ ਹੈ। ਮਈ 1999 ਤੋਂ ਜਵੇਦ ਆਪਣੇ ਖਤਰਨਾਕ, ਬੇਰਹਿਮੀ ਅਤੇ ਖੌਫਨਾਕ ਵਾਲੇ ਕੰਮ ਨੂੰ ਸ਼ੁਰੂ ਕਰਦਾ ਹੈ ਅਤੇ ਸਿਰਫ 147 ਦਿਨਾਂ ਵਿੱਚ ਪੂਰੇ ਲਾਹੌਰ ਸ਼ਹਿਰ ਤੋਂ 100 ਬੱਚੇ ਗਾਇਬ ਹੁੰਦੇ ਹਨ। ਸਭ ਤੋਂ ਪਹਿਲਾਂ ਉਹ ਬੱਚਿਆਂ ਦੀ ਫੋਟੋ ਲੈਂਦਾ ਸੀ, ਫਿਰ ਉਹ ਉਹਨਾਂ ਨੂੰ ਬਾਹਰ ਵਧੀਆ ਖਾਣਾ ਖਵਾ ਕੇ ਲਿਆਉਂਦਾ ਸੀ ਅਤੇ ਘਰ ਵਾਪਸ ਲਿਆ ਕੇ ਉਹਨਾਂ ਨਾਲ ਗਲਤ ਕੰਮ ਕਰਦਾ ਸੀ। ਆਖਿਰ ਉਹ ਉਹਨਾਂ ਦੇ ਗਲੇ ਵਿੱਚ ਚੈਨ ਬੰਨ੍ਹ ਕੇ ਮਾਰ ਦਿੰਦਾ ਸੀ। ਬੱਚਿਆਂ ਨੂੰ ਮਾਰ ਕੇ ਉਹਨਾਂ ਦੀ ਬੋਡੀ ਨੂੰ ਐਸਿਡ ਦੇ ਡਰਮ ਵਿੱਚ ਸੁੱਟ ਦਿੰਦਾ। ਇਹ ਖੌਫਨਾਕ ਕੰਮ ਉਸਨੇ 100 ਬੱਚਿਆਂ ਨੂੰ ਮਾਰਨ ਤੱਕ ਜਾਰੀ ਰੱਖਿਆ। ਜਵੇਦ ਨੇ ਪੁਲਿਸ ਨੂੰ ਇੱਕ-ਇੱਕ ਬੱਚੇ ਨਾਲ ਕੀਤੇ ਕੁਕਰਮ ਬਾਰੇ ਦੱਸਿਆ ਅਤੇ ਆਪਣਾ ਗੁਨਾਹ ਵੀ ਕਬੂਲ ਕੀਤਾ। ਲਾਹੌਰ ਵਿੱਚ ਮਾਪਿਆਂ ਦੇ ਰੋਣ ਦੀ ਆਵਾਜ਼ ਗੂੰਜ ਰਹੀ ਸੀ। ਲਾਹੌਰ ਦੀਆਂ ਸੜਕਾਂ ਖਾਲੀ ਹੋ ਗਈਆਂ। ਮਾਵਾਂ ਵੱਲੋਂ ਆਪਣੇ ਬੱਚਿਆਂ ਨੂੰ ਸਕੂਲ ਜਾਣ ਤੋਂ ਰੋਕ ਦਿੱਤਾ ਗਿਆ। 100 ਵਿੱਚੋਂ 57 ਬੱਚਿਆਂ ਦੀ ਪਛਾਣ ਕੀਤੀ ਜਾ ਸਕੀ, ਕਿਉਂਕਿ ਜ਼ਿਆਦਾਤਰ ਬੋਡੀ ਐਸਿਡ ਵਿੱਚ ਡਿਸੋਲਵ ਹੋ ਚੁੱਕੀਆਂ ਸਨ। 18 ਫਰਵਰੀ 2000 ਨੂੰ ਪੇਸ਼ੀ ਵਾਲੇ ਦਿਨ ਜਵੇਦ ਆਪਣੇ ਬਿਆਨ ਵਿੱਚ ਆਪਣੇ ਆਪ ਨੂੰ ਨਿਰਦੋਸ਼ ਦੱਸਦਾ ਹੈ। ਉਹ ਇੱਕ ਬਿਆਨ ਵਿੱਚ ਕਹਿੰਦਾ ਹੈ ਕਿ ਉਸ ਨੇ ਇਹ ਸਿਰਫ ਇਸ ਲਈ ਕੀਤਾ ਤਾਂ ਕਿ ਸੜਕਾਂ ਉੱਪਰ ਰਹਿਣ ਵਾਲੇ ਬੱਚਿਆਂ ਨੂੰ ਅਟੈਂਸ਼ਨ ਮਿਲ ਸਕੇ, ਉਹਨਾਂ ਨੂੰ ਚੰਗਾ ਮਾਹੌਲ ਦਿੱਤਾ ਜਾ ਸਕੇ। ਜਵੇਦ ਆਪਣੇ ਬਿਆਨ ਨੂੰ ਬਦਲਦਾ ਹੋਇਆ ਫਿਰ ਕਹਿੰਦਾ ਹੈ ਕਿ 20 ਲੋਕਾਂ ਨੇ ਉਸਦੇ ਘਰ ਆ ਕੇ ਬੱਚਿਆਂ ਨੂੰ ਕਤਲ ਕੀਤਾ। ਉਹ ਕਿਸੇ ਨੂੰ ਬਚਾ ਨਹੀਂ ਸਕਿਆ, ਜਿਸ ਕਾਰਨ ਉਹ ਖੁਦ ਨੂੰ ਕਸੂਰਵਾਰ ਸਮਝਦਾ ਹੈ। ਜਵੇਦ ਸਜ਼ਾ ਤੋਂ ਬਚਣ ਲਈ ਕਈ ਵਾਰ ਆਪਣੇ ਬਿਆਨ ਬਦਲਦਾ ਹੈ। ਉਹ ਫਿਰ 9 ਮਾਰਚ 2000 ਨੂੰ ਦੁਬਾਰਾ ਆਪਣੀ ਕਹਾਣੀ ਨੂੰ ਬਦਲ ਦਿੰਦਾ ਹੈ। ਉਹ ਕੋਰਟ ਵਿੱਚ ਕਹਿੰਦਾ ਹੈ ਕਿ ਕੋਈ ਵੀ ਬੱਚਾ ਕਤਲ ਨਹੀਂ ਹੋਇਆ, ਇਹ ਸਿਰਫ ਇੱਕ ਪਬਲਿਸਿਟੀ ਸਟੰਟ ਸੀ। ਪਰ ਕੋਰਟ ਵਿੱਚ ਜੱਜ ਜਵੇਦ ਵੱਲੋਂ ਦਿੱਤੀ ਗਈ ਸਟੇਟਮੈਂਟਸ ਨੂੰ ਰਿਜੈਕਟ ਕਰ ਦਿੰਦਾ ਹੈ। ਜੱਜ ਆਲਾ ਬਖਸ਼ ਰਾਂਝਾ ਦੇ ਹੁਕਮ ਵੱਲ ਪੂਰੇ ਦੇਸ਼ ਦਾ ਧਿਆਨ ਸੀ
ਲੋਕ ਸਾਰਾ ਦਿਨ ਕੋਰਟ ਦੇ ਬਾਹਰ ਹੜਤਾਲ ਕਰਦੇ ਅਤੇ ਇਨਸਾਫ ਦੀ ਮੰਗ ਕਰਦੇ। ਕੋਰਟ ਵਿੱਚ ਜਵੇਦ ਦਾ ਵਰਤਾਓ ਵੇਖ ਕੇ ਲੱਗਦਾ ਸੀ ਕਿ ਜਵੇਦ ਨੂੰ ਆਪਣੇ ਕੀਤੇ ਹੋਏ ਦਾ ਕੁਝ ਵੀ ਪਛਤਾਵਾ ਨਹੀਂ ਹੈ। ਕੋਰਟ ਵਿੱਚ ਜੱਜ ਆਲਾ ਬਖਸ਼ ਰਾਂਝਾ ਉਹ ਸਜ਼ਾ ਸੁਣਾਉਂਦਾ ਹੈ ਜੋ ਪਾਕਿਸਤਾਨ ਵਿੱਚ ਕੀ ਸ਼ਾਇਦ ਹੀ ਦੁਨੀਆ ਵਿੱਚ ਕਿਸੇ ਨੂੰ ਸੁਣਾਈ ਗਈ ਹੋਵੇ। should be cut into 100 pieces and the same should be put in a drum containing the acid which has been the formula which has been described by him in his book. यूसुफ अल्फाज यही थे कि मैं आपको 302A में एज ए कसास सज़ाए मौत का हुक्म सुनाता हूँ। जिस तरह तुमने बच्चों के साथ लिया है इसको सलूक किया जा रहा। गवर्नमेंट से गुजारिश है कि इसको मीनारे पाकिस्तान पर सजा दी जाए ताकि लोगों के लिए एक मिसाल। जज आला बख्श रांझा ने जवेद इकबाल ਨੂੰ ਸਜ਼ਾ ਸੁਣਾਈ ਕਿ ਜਵੇਦ ਇਕਬਾਲ ਨੂੰ ਮੀਨਾਰੇ ਪਾਕਿਸਤਾਨ ਤੇ ਮਾਰੇ ਗਏ ਬੱਚਿਆਂ ਦੇ ਮਾਪਿਓ ਦੇ ਸਾਹਮਣੇ ਉਸੇ ਚੈਨੀ ਨਾਲ ਫਾਂਸੀ ਤੇ ਲਮਕਾ ਦਿੱਤਾ ਜਾਏ ਅਤੇ ਉਸ ਤੋਂ ਬਾਅਦ ਉਸ ਦੇ 100 ਟੁਕੜੇ ਕਰਕੇ ਐਸਿਡ ਵਿੱਚ ਪਾ ਦਿੱਤੇ ਜਾਣ। ਪਰ ਜਵੇਦ ਇਕਬਾਲ ਦੇ ਅਜੇ ਟ੍ਰਾਇਲ ਚੱਲ ਹੀ ਰਹੇ ਸਨ ਕਿ 9 ਅਕਤੂਬਰ 2001 ਨੂੰ ਮੈਕਸਿਮਮ ਸਿਕਿਉਰਿਟੀ ਜੇਲ੍ਹ ਕੋਟ ਲਖਪਤ ਰਾਏ ਵਿੱਚ ਜਵੇਦ ਇਕਬਾਲ ਮਰਿਆ ਹੋਇਆ ਪਾਇਆ ਗਿਆ। ਰਿਪੋਰਟ ਵਿੱਚ ਦੱਸਿਆ ਗਿਆ ਕਿ ਜਵੇਦ ਇਕਬਾਲ ਨੇ ਆਪਣੀ ਕਮੀਜ਼ ਦਾ ਫੰਦਾ ਬਣਾ ਕੇ ਖੁਦਕੁਸ਼ੀ ਕਰ ਲਈ ਹੈ। ਪਰ ਜਦੋਂ ਇਸ ਦੀ ਇਨਵੈਸਟੀਗੇਸ਼ਨ ਹੋਈ ਤਾਂ ਪਤਾ ਲੱਗਾ ਕਿ ਰਾਤ ਨੂੰ 10 ਵਜੇ ਤੋਂ 2 ਵਜੇ ਤੱਕ ਸੀਸੀਟੀਵੀ ਕੈਮਰੇ ਬੰਦ ਸਨ ਅਤੇ ਗਾਰਡ ਵੀ ਸੌ ਰਿਹਾ ਸੀ। ਪਰ ਇਸ ਦਾ ਅੱਜ ਤੱਕ ਨਹੀਂ ਪਤਾ ਚੱਲ ਸਕਿਆ ਕਿ ਉਸਨੇ ਖੁਦਕੁਸ਼ੀ ਕੀਤੀ ਹੈ ਕਿ ਜਾਂ ਉਸ ਨੂੰ ਮਰਵਾਇਆ ਗਿਆ ਹੈ। ਇਸ ਘਟਨਾ ਨੂੰ 20 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਹੈ ਪਰ ਉਹਨਾਂ ਬੱਚਿਆਂ ਦੇ ਮਾਤਾ-ਪਿਤਾ ਦਾ ਸਦਮਾ ਅਜੇ ਵੀ ਤਾਜ਼ਾ ਹੈ। ਇਸ ਕੇਸ ਦੇ ਪਿੱਛੇ ਵਜ੍ਹਾ ਉਸ ਦੇ ਇੰਪੈਕਟ ਨੂੰ ਅੰਡਰ ਐਸਟੀਮੇਟ ਨਹੀਂ ਕੀਤਾ ਜਾ ਸਕਦਾ। ਦੋਸਤੋ, ਇਸ ਵੀਡੀਓ ਨੂੰ ਦੇਖकर ਜੇਕਰ ਕਿਸੇ ਦੇ ਦਿਲ ਨੂੰ ਸਦਮਾ ਲੱਗਾ ਹੈ ਤਾਂ ਮਾਫੀ ਚਾਹੁੰਦੇ ਹਾਂ। ਪਰ ਇੱਕ ਗੱਲ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹਾਂ ਕਿ ਹਰ ਪੇਰੈਂਟਸ ਨੂੰ ਆਪਣੇ ਬੱਚਿਆਂ ਨੂੰ ਗੁੱਡ ਟੱਚ ਬੈਡ ਟੱਚ ਦੀ ਟ੍ਰੇਨਿੰਗ ਦੇਣੀ ਚਾਹੀਦੀ ਹੈ, ਚਾਹੇ ਉਹ ਲੜਕਾ ਹੋਵੇ ਜਾਂ ਲੜਕੀ, ਤਾਂ ਕਿ ਜੇਕਰ ਕੋਈ ਉਹਨਾਂ ਨਾਲ ਕੋਈ ਗਲਤ ਹਰਕਤ ਕਰੇ ਤਾਂ ਉਹ ਖੁੱਲ ਕੇ ਆਪਣੇ ਪੇਰੈਂਟਸ ਨੂੰ ਦੱਸ ਸਕਣ। ਵੀਡੀਓ ਦੇਖਣ ਲਈ ਥੈਂਕ ਯੂ ਵੈਰੀ ਮੱਚ। ਵੀਡੀਓ ਨੂੰ ਲਾਈਕ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ।